सिंह जी ने अनाउंस किया भी कमेंट्री वाले बोलते ने गैंगस्टर बारे, गैंगस्टर कित्थे रहिंदे आ जेल च, जेल किहदे अंडर आ पुलिस दे, फोन प्लेयरां नूं कित्थे आउंदे आ पुलिस दी कस्टडी चों, ते जिहड़े प्लेयर ने 10 बजे 12 बजे रात नूं घरे जाना जिहदे मगर 10 जणे लग गए कौन जिम्मेवार आ दसो, जिहड़े प्लेयर एक बंदा पंगा लै लैंदा भी आ फलाने गैंगस्टर दा है मैं भिड़ना, उहदे जवाब कौन पाड़ू, एक मर गया बाद च कहणगे भी उह मरन वाला मर गया उहदे जवाकां दी रोटी कौन दे, कौन पंगा लवे, जिहड़े गैंगस्टर आ पुलिस दी कस्टडी चा जेलां चा पुलिस उहनां दी राखी करदी आ। कईआं ने कमेंट कीते फलाने ते हमला हो गया, ਉਹ ਲੋਪੋ ਵਾਲਾ ਨੀ ਬੋਲਿਆ, ਕਈ ਸਾਡੇ ਫੀਲਡ ਵਾਲਿਆਂ ਨੇ ਵੀ ਕਹੇ ਇੱਕ ਮਿੰਟ ਗੱਗੀ ਮੈਨੂੰ ਜਵਾਬ ਦੇਣਾ ਪੈਣਾ ਜਿਹੜਾ ਉਹਨਾਂ ਨੇ ਬੋਲਿਆ ਉਹਦਾ, ਬਿਨਾਂ ਗੱਲੋਂ ਨੀ ਮੈਂ ਬੋਲਦਾ। ਉਹ ਕਹਿੰਦੇ ਫਲਾਨਾ ਸੱਚ ਬੋਲਦਾ ਸੀ ਉਹ ਨੀ ਬੋਲਿਆ। ਬੋਲਣ ਵਾਲਿਆਂ ਨੂੰ ਮੈਂ ਪੁੱਛਦਾ ਵੀ ਗੈਂਗਸਟਰਾਂ ਨਾਲ ਰਲ ਕੇ ਫੋਨ ਤੇ ਤੁਸੀਂ ਗੱਲਾਂ ਕਰਕੇ ਟੀਮਾਂ ਬਣਾਈਆਂ, ਅੱਜ ਲੋਪੋ ਵਾਲੇ ਨੂੰ ਇਲਜ਼ਾਮ ਲਾਉਂਦੇ ਆ। ਕਈਆਂ ਦੇ ਦਿਮਾਗ ਚ ਇਹ ਗੱਲ ਹੋਊ ਵੀ ਲੋਪੋ ਵਾਲਾ ਡਰਦਾ ਚੁੱਪ ਹੋ ਗਿਆ, ਜਿੰਨੇ ਸਾਹ ਉਹਨੇ ਪਾਏ ਆਖਣਾ ਤੂੰ ਅਗਲਾ ਇੱਕ ਨੀ ਆਉਣਾ ਲੋਪੋ ਵਾਲੇ ਨੂੰ, ਪਰ ਮੈਂ ਕਿਸੇ ਨਾਲ ਪੰਗਾ ਲੈ ਕੇ ਕਿਸੇ ਦਾ ਪੁੱਤ ਨੀ ਮਰਵਾਉਣਾ ਕੋਟੀ ਵਾਲਾ। ਜਿਹੜੇ ਗੈਂਗਸਟਰ ਟੀਮਾਂ ਬਣਾਉਂਦੇ ਅੱਜ ਉਹ ਵੀ ਸੁਣ ਲਓ, 1-1 ਲੱਖ ਜਿਹੜੀ ਪਲੇਅਰ ਦਾ ਮੁੱਲ ਸੀ ਉਹਨੂੰ 5-5 ਲੱਖ ਦਿੰਦੇ ਆ, ਉਹ ਮੈਨੂੰ ਨੀ ਪਤਾ ਪੈਸੇ ਕਿੱਥੋਂ ਆਉਂਦੇ ਆ, ਆਹ ਕੋਟੀ ਵਾਲਿਆਂ ਨੂੰ ਪੁੱਛ ਲਓ 5-5 ਲੱਖ ਦਿੰਦੇ ਆ ਉਹ, ਠੀਕ ਆ। ਜਿਹਦੇ ਨਾਲ ਧੱਕਾ ਹੁੰਦਾ ਉਹ ਆਪਣੀ ਸਟੇਟਮੈਂਟ ਜਾਰੀ ਕਰੇ ਵੀ ਮੇਰੇ ਨਾਲ ਇਹ ਧੱਕਾ ਹੋ ਰਿਹਾ, ਹੁਣ ਜਿੱਥੇ ਪਲੇਅਰ ਜਵਾਨ ਕਰਕੇ ਨਹੀਂ ਖੇਡਦਾ ਉਹਦੇ ਨਾਲ ਕੋਈ ਲੜਦਾ ਉਹ ਚ ਸਾਡਾ ਕੀ ਕਸੂਰ, ਜਿਹਦੀ ਕਿਸੇ ਨਾਲ ਗੱਲ ਹੋਈ ਆ ਆਹ ਇੰਨੇ ਪੈਸੇ ਲੈ ਲੈ ਅਗਲੇ ਤੋਂ ਉੱਥੋਂ ਨਹੀਂ ਕੋਈ ਖੇਡਦਾ, ਉੱਥੇ ਲੋਕ ਵਾਲਾ ਬੋਲੇ ਪੈਸੇ ਉਹਦੀ ਜੇਬ ਚ ਗਏ ਲੋਕ ਵਾਲੇ ਦੇ ਪੱਲੇ ਕੀ ਪਿਆ। ਅੱਜ ਤੱਕ ਮੇਰੇ ਮੋਢਿਆਂ ਤੇ ਰੱਖ ਕੇ ਲੋਕਾਂ ਨੇ ਚਲਾਈਆਂ ਸੋਨੇ ਦੇ ਬੈਸਕਟ ਬਣਾਈ ਬੈਠੇ ਆ ਲੋਕ ਵਾਲੇ, ਸਰ ਅੱਜ ਵੀ ਲਿਮਟਾਂ ਦਾ ਕਰਜ਼ਾ ਕੋਈ ਪਿੰਡ ਆ ਕੇ ਚੈੱਕ ਕਰ ਲਓ ਮੇਰੇ ਪਿੰਡੋਂ ਪੁੱਛ ਲਓ, ਅੱਜ ਵੀ ਮੇਰੇ ਸਿਰ ਕਰਜ਼ਾ, ਅੱਜ ਵੀ 10 ਲੱਖ ਰੁਪਇਆ ਦੇਣਾ ਲੋਕਾਂ ਦਾ, ਜਿਹੜੇ ਪ੍ਰਮੋਟਰ ਗੱਡੀਆਂ ਦਿੰਦੇ ਆ ਨਾ ਲੋਕਾਂ ਨੂੰ ਵੀ ਆਹ ਕਮੇਟੀ ਵਾਲੇ ਨੂੰ ਗੱਡੀ, ਲੋਕ ਵਾਲੇ ਨੇ ਕਿਸੇ ਦੇ ਤਲਬੇ ਨਹੀਂ ਚੱਟੇ,